ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਅੰਦਰ ਸਿੰਘ, ਮੇਰਾ YouTube ਚੈਨਲ ਡੇਲੀ ਸੰਗਰੂਰ ਪੰਜਾਬ ਡਾਈ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕੁਝ ਬਣਾਉਣ ਜਾ ਰਹੇ ਹਾਂ ਜੋ ਮੇਰੀ ਅਗਲੀ ਵੀਡੀਓ ਆ। ਵੀਡੀਓ ਨੂੰ ਲਾਸਟ ਤੱਕ ਦੇਖੋ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਗੱਤਾ ਲੈ ਲਿਆ, ਇਹਦੇ ਵਿੱਚ ਕੁਛ ਨਾ ਕੁਛ ਬਣਾ ਲਾਂਗੇ ਆਪਾਂ। ਹੋਰ ਟੱਕਣ ਦੇ ਨਾਲ ਕੋਈ ਨਾ ਕੋਈ ਪ੍ਰੋਜੈਕਟ ਬਣਾਉਣੀ ਰਹਿਣਾ ਮੈਂ, ਤੁਹਾਨੂੰ ਪਤਾ ਹੀ ਆ। ਇਹਨੂੰ ਵੀ ਬਣਾ ਲੈਂਦੇ ਹਾਂ। ਓਹੋ ਚਿਪਕ ਗਈ ਸੀ। ਤੁਸੀਂ ਇਹ ਟਰਾਈ ਨਾ ਕਰਿਓ ਬਿਲਕੁਲ ਵੀ, ਠੀਕ ਹੈ ਨਾ। ਜਿਹਨੂੰ ਵੀਡੀਓ ਵਧੀਆ ਲੱਗੀ ਉਹਨੂੰ ਵੀਡੀਓ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੇ ਨੋਟੀਫਿਕੇਸ਼ਨ ਬੈਲ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਨੂੰ ਦਬ ਲਓ। ਵੀਡੀਓ ਸਾਰਿਆਂ ਨਾਲੋਂ ਪਹਿਲਾਂ ਦੇਖਣ ਲਈ। ਇਹ ਵੀਡੀਓ ਮੇਰੀ ਸ਼ਨੀ ਐਤਵਾਰ ਨੂੰ ਸ਼ਾਮ 6 ਵਜੇ ਆਉਂਦੀ ਆ ਅਤੇ ਮੇਰੇ ਦੂਸਰੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਹਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਮਿਲਿਆ ਹੈ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਬਾਏ, ਟੇਕ ਕੇਅਰ, ਜੈ ਹਿੰਦ, ਜੈ ਭਾਰਤ।